ਫੋੜ ਤਾਂ ਫੋੜ ਹੀ ਆ ਯਾਰ, ਬਾਕੀ ਐਵੇਂ ਗੱਲਾਂ ਹੀ ਬਣੀਆਂ ਨੇ। ਅੱਜ ਤੱਕ ਸਾਲੀ ਨਾ ਇਹੋ ਜਿਹੀ ਕੋਈ ਆਵਾਜ਼ ਬਣੀ, ਨਾ ਇਹ ਜੀ ਕੋਈ ਤਕਨੀਕ ਬਣੀ, ਨਾ ਇਹਦਾ ਕੋਈ ਡਿਜ਼ਾਇਨ ਬਣਿਆ। ਲੇਕਿਨ ਅਫਸੋਸ ਸਾਡੇ ਪਾਕਿਸਤਾਨ ਪੰਜਾਬ ਵਿੱਚੋਂ ਫੋੜ ਸਾਂਭਿਆ ਨਹੀਂ ਗਿਆ, ਜ਼ਿਮੀਂਦਾਰਾਂ ਕੋਲੋਂ ਖ਼ਤਮ ਹੋ ਗਿਆ ਹੈ। ਇੱਕਾ ਦੁੱਕਾ ਅਗਰ ਕਿਸੇ ਕੋਲ ਕੋਈ ਨਜ਼ਰ ਆਉਂਦਾ ਹੈ, ਜਿਹੜੇ ਟਰਾਲੇ ਚਲਾਉਂਦੇ ਪਏ ਨੇ ਕਿਰਾਏ, ਸਿਰਫ ਉਹਨਾਂ ਕੋਲ ਨਜ਼ਰ ਆਉਂਦਾ ਹੈ ਬਸ। ਲੇਕਿਨ ਸ਼ੈ ਕਮਾਲ ਦੀ ਸੀ ਯਾਰ ਇਹ।